हूँ दो चार स्कूटर कोई आ जाते पाँच सत्त पचास सठ रुपये सानू मिल जाते कदे कदे भावें हफ्ते से कद सौ रुपया हो जाए नहीं तो यह पचास सठ सत्तर। ਜਿਵੇਂ ਮੈਂ ਤੁਹਾਡੀ ਹਾਲਤ ਦੇਖੀ ਹੈ ਕਿ ਤੁਸੀਂ ਚੱਲ ਫਿਰ ਨਹੀਂ ਸਕਦੇ ਹਨਾ ਤਾਂ ਫਿਰ ਰੋਟੀ ਪਾਣੀ ਕੌਣ ਬਣਾਉਂਦਾ ਹੈ? ਹਾਂ ਹਾਂ ਸਾਡੇ ਆਪਣੇ ਘਰ ਦੇ ਬਣਾਉਂਦੇ ਆ। ਫਿਰ ਮੈਂ ਬਣਾਉਂਦਾ ਜਦੋਂ ਨਹੀਂ ਬੈਠ ਸਕਦੀ ਤੇ ਲੱਤਾਂ ਕੱਚੇ ਦੀ ਪਲੇਟਾਂ ਪਾਈਆਂ ਹੋਈਆਂ ਰਾਤ ਫਿਰ ਮੈਂ ਰੋਟੀ ਬਣਾ ਕੇ ਦਾ ਸਕਦੀ। ਹੁਣ ਦੇਖੋ ਆ ਬਣਾਈ ਪਈ ਆ ਆ ਬਣਾਈ ਪਈ ਆ। ਤਾਂ ਅੰਕਲ ਜੀ ਫਿਰ ਤੁਹਾਨੂੰ ਔਖਾ ਨਹੀਂ ਲੱਗਦਾ ਤੁਸੀਂ ਰੋਟੀ ਬਣਾਉਣੀ ਕਿਵੇਂ ਸਿੱਖ ਲਈ? मैनू कोई हो गया हम तीन ही आदमी दोनों है कड़ा कोई तीसरा बंदा आप चीज किया मैं किया एक ही गल है कि दो हम आखो लूडो खेल रहे नहीं आ दिल लगता तो लूडो बिच रख ली भी है लूडो खेलते जा रहे हाँ लूडो खेलते रही अच्छा इदा ही चली जाना वा हाँ जब इत आ जानी इन्हें अंदर चली जाना फिर जित गया जो आ गया वह जित गया चार ये पाया वा ये चार डिपरियां होंगे आ देखो चार ना आ देखो ये चार ही खेडनिया चलाया चार हरिया वा चार ये हरिया ले लेंगे मैं नीचिया लेनी है हाँ ही खेल दे चलो जी कौन जितना कदे मैं जित लैनी हाँ रंगला टीवी देख रहे दर्शकों का मैं सिमरन कौर स्वागत करती हूँ। अज साडी टीम लुधियाना के लागे गिल्लां वाली नहर है इतों ची लंघ रही थी तो गिल्लां वाली नहर के कोल एक पुल है तो पुल के थले रहा है बजुर्ग जोड़ा। यह बजुर्ग जोड़ा इतने क्यों रह रहा है किन्ने सालों तो रह रहा है ये सारी गल की जानकारी असं तुहानू देवांगे इस बजुर्ग के जोड़े के नाल गलबात करके। सत श्री अकाल माता जी। सत श्री अकाल जी। अच्छा असं तुहानू असं लंघ रहे सी इतों तो असी देखा कि तुसी उरे काफ़ी बुरी हालत दे विच बैठे हो है ना सब तो पहला मेरा सवाल थोड़े तो है कि तुसी इत्थे क्यों बैठे हो ते किन्ने साल हो गए इत्थे बैठे हो? सानू 42 साल हो गए रहने नू सानू घरों कढ़िया होया वा। तुहानू घरों बाहर किन्हां ने कढ़िया है ते क्यों कढ़िया है? माता ने ते पिता जी ने करता। यह जे की कारण हो गए सी की हालात हो गए सी कि तुहाडी जिहड़ी सहुरा परिवार है उन्होंने तुहानू घरों बाहर कढ़ता? एक मिनट मैं जब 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 से हम माँ ने निकाला तब से हम घर में उस मकान में कभी नहीं गए ना हमें ज़रूरत पड़ी। हम पहले दो साल दुगनी में किराए पर रहे उसके बाद हम गिल्ला वाले पुल पर आ गए। सन 80 के बाद हम यहाँ हैं और अपना 78 में हम दुगनी आ गए थे। बीड़ सिगड़ जो दुकान पाई थी फिर वो फिर वो नुकसान काफ़ी होंदा सीगा असि बुढ़े आ अजकल मुंडे है तो शरारत करते बीड़ी सिगरट का कम बंद करके ना बह गया। हुण दो चार स्कूटर कोई आ जाते पाँच सत्त पचास सठ रुपये सानू मिल जाते कदे कदे भावें हफ्ते से कद सौ रुपया हो जाए नहीं तो यह पचास सठ सत्तर रुपये। माता जी ये दसो कि तुसी इत्थे काफ़ी समय तो रह रहे हो है ना तो फिर इत्थे तुसी जिहड़ा रोटी पानी का खर्चा है वह किवें चलता आई चलाई किवें चल आई चलाई इदा चलता कोई आटा दे दिंदा गा कोई रोटी बनी बनाई दे दिंदा जे रोटी ना आवे फिर असीं आप दोनों मियाँ बीबी बना के खा लैने। अच्छा जिवें मैं तुहाडी हालत देखी है कि तुसी चल फिर नहीं सकते है ना तो फिर रोटी पानी कौन बनाउंदा है? हाँ हाँ साढ़े अपने घर के बनाउंदे आ। फिर मैं बनाउंदा जो नहीं बैठ सकती तो लत्तां कच्चियां दी प्लेटां पाईआं होईआं रात फिर मैं रोटी बना के दा सब्जी हुण देखो आ बनाई पई है आ बनाई पई है सब्जी बना के रखी है और रोटी अच्छा रोटी। अच्छा तीनों टाइम अंकल जी बनांदे ने रोटी? हाँ जी तीनों टाइम अंकल जी रोटी बनांदे तीन टाइम खा लेंदी है दो टाइम बना के तीन टाइम खा लेंदी है।
अच्छा जिवें आपां देखदे आ हना कि जदों आपां घर परिवार च इकट्ठे रहिंदे आ तां हमेशा औरतां ही खाणा बणाउंदियां ने हना, तां अंकल जी फिर तुहानूं औखा नहीं लगदा, तुसीं रोटी बणाउणी किवें सिख ली? मैनूं कोई औखा, हम तीनी आदमी दोनों आ, कड़ा कोई तीसरा बंदा आपदे च इहदे कीता मैं कीता इक्को ही गल आ, कड़ा दो आ। अच्छा हुण आ देखो आ लूडो खेड रहे ने, नहीं आ दिल लगदा तां लूडो बिच रख ली दी आ, लूडो खेलदे जा रहे, खेडदे हार सजा दिंदे होने वाला कोई काम नहीं किया, ਅਸੀਂ ਆਪੋ ਰਲ ਮਿਲ ਕੇ ਇੱਕ ਵਾਰੀ ਉਹ ਜਿੱਤ ਗਿਆ, ਇੱਕ ਵਾਰੀ ਮੈਂ ਜਿੱਤ ਗਈ, ਬਸ ਬਰਾਬਰ ਹੋ ਗਿਆ। ਕਹਿੰਦੇ ਦੋ ਦਫਾ ਮਾਰ ਦਿੱਤਿਆ, ਇਹ ਦੋ ਦਫਾ ਕਦੇ ਹਾਰ ਜਾਂਦੀ ਹੈ, ਚਲੋ ਤਾਂ ਕੀ ਹੋਇਆ, ਇਹ ਤਾਂ ਹਾਰ ਜਿੱਤ ਹੁੰਦੀ ਹੈ। ਅੱਛਾ ਅੰਕਲ ਜੀ, ਤੇ ਤੁਸੀਂ ਇੱਥੇ ਰਹਿ ਰਹੇ ਹੋ ਨਾ ਕਾਫੀ ਸਮੇਂ ਤੋਂ, ਤੇ ਫਿਰ ਹੁਣ ਪੈਸੇ ਵਗੈਰਾ ਕਿਵੇਂ ਕਮਾਉਂਦੇ ਹੋ, ਕਮਾਈ ਦਾ ਸਾਧਨ ਕੀ ਹੈ ਤੁਹਾਡਾ? ਸਾਧਨ ਕੋਈ, ਬਸ ਆ ਗੁਜ਼ਾਰਾ ਕਰ ਲਈਦਾ, ਜਿਹੜੇ ਰਾਸ਼ਨ ਪੱਤਾ ਕੋਈ ਨਾ ਕੋਈ ਦੇ ਹੀ ਜਾਂਦਾ, ਨਹੀਂ ਤਾਂ ਜਾਂਦਾ ਵਾ, ਫਿਰ ਅਸੀਂ ਆਪਣੇ ਕੋਲੇ ਰੱਖ ਕੇ ਉਹ ਰੱਖੀ ਰੱਖਦੇ ਹਾਂ, ਆਪਣਾ ਚਾਹ ਪਾਣੀ ਜਿਹੜੇ ਖੰਡ ਖਤਮ ਹੁੰਦੀ ਆ ਲਿਆਉਣੀ ਆ, ਕੋਈ ਦੇ ਜਾਂਦਾ ਵਾ, ਨਾ ਦੇ ਕੇ ਜਾਵੇ ਫਿਰ ਅਸੀਂ ਆਪਣੇ ਪੱਲਿਓ ਲੈ ਕੇ ਆਪਣਾ ਗੁਜ਼ਾਰਾ ਕਰ ਲੈਂਦੇ ਹਾਂ। ਅੱਛਾ ਜਿਵੇਂ ਤੁਸੀਂ ਦੱਸਿਆ ਸੀ ਵੀ ਅਸੀਂ ਇੱਥੇ ਜਿਹੜੇ ਆਹ ਸਕੂਟਰ ਸਟੈਂਡ ਆ ਹਨ ਇੱਕ ਤਰ੍ਹਾਂ ਦਾ ਬਣਾਇਆ ਹੋਇਆ, ਵੀ ਇਹ ਤੋਂ ਵੀ ਥੋੜ੍ਹੇ ਬਹੁਤ ਪੈਸੇ ਬਣ ਜਾਂਦੇ, ਤਾਂ ਇੱਕ ਦਿਨ ਦੇ ਤੁਸੀਂ ਇਹਦੇ ਤੋਂ ਕਿੰਨੇ ਕੁ ਕਮਾ ਲੈਂਦੇ ਹੋ ਇਹ ਕੰਮ? ਕਦੇ 50 ਕਦੇ 60 ਕਦੇ 100, ਹਫ਼ਤੇ 'ਚ ਕੋਈ ਇੱਕ ਦੋ ਦਿਨ ਹੀ ਹੁੰਦੇ ਜਿੱਦਾਂ 100 ਬਣ ਜਾਏ, ਨਹੀਂ ਤਾਂ 50, 60, 70, ਐਤਵਾਰ ਨੂੰ 20-30 ਹੁੰਦੇ ਆ, ਐਤਵਾਰ ਨੂੰ ਨਹੀਂ ਆਉਂਦੇ, ਮੈਂ ਅੱਗੋਂ ਪਿੱਛੋਂ ਥੋੜ੍ਹੇ ਜਿਹਾ ਜਾਣੇ ਹੋਏ ਆ, ਕੋਈ ਜਾਂਦਾ ਆਉਂਦਾ ਖੜਾ ਕਰ ਜਾਂਦਾ, ਜਾਂ ਕੋਈ ਕੁੜੀ ਆ ਗਈ ਖੜੇ ਕਰ ਗਏ, ਮੈਂ ਇਸ ਤਰ੍ਹਾਂ ਕਰਕੇ। ਇੱਥੇ ਮੈਂ ਆਪਣੇ ਦਰਸ਼ਕਾਂ ਨੂੰ ਇਹ ਦੱਸ ਦੇਣਾ ਚਾਹੁੰਦੀ ਹਾਂ ਕਿ ਇਹ ਜਿਹੜਾ ਬਜ਼ੁਰਗ ਜੋੜਾ, ਇਹਨਾਂ ਦੀ ਕਮਾਈ ਦਾ ਸਾਧਨ ਇਹ ਪੁਲ ਦੇ ਥੱਲੇ ਕੁਝ ਲੋਕ ਸਕੂਟਰ ਖੜਾ ਕੇ ਜਾਂਦੇ ਨੇ, ਅਸੀਂ ਤੁਹਾਨੂੰ ਦਿਖਾਵਾਂਗੇ ਬਾਅਦ ਵਿੱਚ। ਇੱਥੇ ਪੁਲ ਦੇ ਥੱਲੇ ਸਕੂਟਰ ਮੋਟਰਸਾਈਕਲ ਲੋਕ ਖੜਾ ਕੇ ਜਾਂਦੇ ਆ, ਅਤੇ ਕਦੇ ਹੀ ਹੁੰਦਾ ਕਿ ਇਹਨਾਂ ਨੂੰ ਦਿਨ ਦੇ ਵਿੱਚ 100 ਰੁਪਇਆ ਕਮਾ ਲੈਂਦੇ ਨੇ, ਨਹੀਂ ਤਾਂ ਇਹਨਾਂ ਦਾ ਗੁਜ਼ਾਰਾ ਅਗਰ ਕੋਈ ਦੇ ਜਾਂਦਾ ਹੈ ਤਾਂ ਚੱਲ ਜਾਂਦਾ ਹੈ, ਨਹੀਂ ਫਿਰ ਜਿਹੜੀ ਸੁੱਕੀ ਪੱਕੀ ਹੁੰਦੀ ਆ ਉਹੀ ਖਾ ਲੈਂਦੇ ਨੇ। ਹੋਰ ਵੀ ਸਵਾਲ ਪੁੱਛਦੇ ਆ ਇਹਨਾਂ ਤੋਂ ਕਿ ਜਿਸ ਤਰ੍ਹਾਂ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਇਕੱਲੇ ਰਹਿਣਾ ਬਿਨਾਂ ਛੱਤ ਤੋਂ ਬਹੁਤ ਔਖਾ ਹੈ, ਕਿਉਂਕਿ ਲਗਾਤਾਰ ਘਟਨਾਵਾਂ ਹੁੰਦੀਆਂ ਨੇ, ਇਹਨਾਂ ਨੂੰ ਕਿਸੇ ਅਜਿਹੀ ਮੁਸ਼ਕਿਲ ਦਾ ਸਾਹਮਣਾ ਕਰਨਾ ਪਿਆ ਜਾਂ ਨਹੀਂ ਉਹ ਪੁੱਛ ਲੈਂਦੇ ਆ। 48 ਸਾਲ ਹੋ ਗਏ, ਸਰਦੀਆਂ ਗਰਮੀਆਂ ਸਾਰੀਆਂ ਇੱਦਾਂ ਹੀ ਕੱਟਦਾ, ਕੋਈ ਤਾਂ ਨੋ ਡਿਫੀਕਲਟੀ। ਆਂਟੀ ਜੀ, ਜਿਵੇਂ ਅੱਜ ਦਾ ਜਿਹੜਾ ਸਮਾਂ ਹੈ ਨਾ ਬਹੁਤ ਖਰਾਬ ਆ, ਬਹੁਤ ਘਟਨਾਵਾਂ ਹੁੰਦੀਆਂ ਰਹਿੰਦੀਆਂ ਨੇ, ਅਤੇ ਤੁਹਾਨੂੰ ਰਾਤ ਨੂੰ ਡਰ ਨਹੀਂ ਲੱਗਦਾ ਵੀ ਕਿਤੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜਾਵੇ ਸਾਡੇ? ਅਸੀਂ ਉੱਪਰੋਂ ਜੇ ਕੋਈ ਆ ਵੀ ਜਾਂਦਾ ਉਹਨੂੰ ਬਈ ਬੋਲ ਕੇ ਹੈਂ ਅਤੇ ਕਹਿ ਦਿੰਦੇ ਇੱਥੇ ਬੈਠਣਾ ਨਹੀਂ ਗਾ, ਭੱਜ। ਅੱਛਾ, ਇਹੋ ਜਿਹਾ ਕਦੇ ਹੋਇਆ ਵੀ ਕਦੇ ਕੋਈ ਰਾਤ ਨੂੰ ਆਇਆ ਹੋਵੇ ਤੁਹਾਨੂੰ ਡਰਾਉਂਦਾ ਧਮਕਾਉਂਦਾ? ਕੋਈ ਨਹੀਂ ਆਉਂਦਾ, ਨਾ ਅਸੀਂ ਡਰੇ ਹਾਂ, ਅਸੀਂ ਡਰਦੇ ਡਰੇ ਤਾਂ ਨਹੀਂ, ਅਸੀਂ ਮੂਹਰੇ ਡਾਂਟ ਮਾਰ ਕੇ ਉਹਨੂੰ ਭਜਾ ਦਈਦਾ। ਮੇਰੇ ਹੱਥ ਹੀ ਦੇਖ ਕੇ ਡਰ ਜਾਂਦੇ ਆ, ਹੱਥ ਮਾਰਦਾ ਹੁਣ ਕੱਲ੍ਹ ਪਰਸੋਂ ਜਨਾਨੀ ਨੇ ਕਹਿਤਾ ਤੇਰੀ ਤੂੰ ਮਰ ਜਾਏ, ਤੇਰਾ ਆਦਮੀ ਤੇਰਾ ਆਦਮੀ ਮਰ ਜਾਏ, ਵੱਢ ਕੇ ਮਾਰੇ 2 ਥੱਪੜ ਰੱਖ ਕੇ ਉਹਦੇ, ਹੈਂ ਮੁੜ ਕੇ ਕੜਵਲ ਕੋਲ ਪਹੁੰਚ ਗਈ, ਕੜਵਲ ਨੇ ਭੇਜਤਾ ਇੱਕ ਜਨਾਨੀ ਨੂੰ, ਮੈਂ ਕਿਹਾ ਤੁਸੀਂ ਮੈਡਮ ਤੁਸੀਂ ਵੀ ਲੇਡੀਜ਼ ਆ, ਤੁਹਾਨੂੰ ਅਗਰ ਇੰਨੀ ਗੱਲ ਕਹਿ ਦੇਵੇ ਕੋਈ ਤਾਂ ਤੁਹਾਡੇ ਦਿਲ 'ਤੇ ਕੀ ਗੁਜ਼ਰੂਗੀ। ਫਿਰ ਉਹਨਾਂ ਨੇ ਮਾਫ਼ੀ ਮੰਗਵਾਈ ਉਹਦੇ ਕੋਲੋਂ। ਉਹ ਜਨਾਨੀ ਨੇ ਇਹੀ ਜਿਹੀ ਹਰਕਤ ਕਿਉਂ ਕੀਤੀ? ਉਹ ਆਪਣੇ ਆਦਮੀ ਕੁੱਟਦੀ ਸੀ, ਆਪਦੀ ਵੀ ਜਨਾਨੀ ਆਦਮੀ ਨੂੰ ਕੁੱਟਦੀ ਸੀਗੀ, ਅਤੇ ਉਹਦੇ ਮੂੰਹ ਦੇ ਵਿੱਚੋਂ ਖੂਨ ਚੱਲ ਰਿਹਾ ਸੀ, ਮੈਂ ਕਿਹਾ ਪੁਲਿਸ ਰਿਪੋਰਟ ਦੇ ਆ, ਉਹ ਕਹਿੰਦੀ ਹਾਂ ਇੰਨੀ ਗੱਲ ਕਿਉਂ ਕਹਿਤੀ, ਹੈਂ ਮੈਨੂੰ ਗਾਲਾਂ ਕੱਢਣ ਲੱਗ ਗਈ, ਇੰਨੇ 'ਚ ਮੈਨੂੰ ਕਹਿੰਦੀ ਹੋ ਜਾ ਮਰ ਜਾ ਤੂੰ ਐਂ ਹੋ ਜਾ ਤੂੰ ਐਂ ਹੋ ਜਾ। ਅੱਛਾ ਇੱਕ ਹੋਰ ਮਾਤਾ ਜੀ ਮੇਰਾ ਸਵਾਲ ਹੈ, ਜਿਵੇਂ ਇੱਥੇ ਆਵਾਜਾਈ ਕਾਫੀ ਹੁੰਦੀ ਰਹਿੰਦੀ ਹੈ ਨਾ, ਤੁਸੀਂ ਚੱਲ ਨਹੀਂ ਸਕਦੇ ਚੰਗੀ ਤਰ੍ਹਾਂ, ਤਾਂ ਕਦੇ ਐਂ ਤਾਂ ਨਹੀਂ ਹੋਇਆ ਕਿ ਕੋਈ ਫੇਟ ਮਾਰ ਕੇ ਲੰਘ ਗਿਆ ਹੋਵੇ ਜਾਂ ਫਿਰ ਕੋਈ ਧਿਆਨ ਨਾ ਰੱਖ? ਨਾ ਨਾ, ਐਸੀ ਕੋਈ ਗੱਲ ਨਹੀਂ ਹੈ। ਇੱਕੋ ਵਾਰੀ ਸਿਰਫ ਉਹ ਵੀ ਕਾਰ ਨੇ ਫੇਟ ਮਾਰੀ ਸੀ, ਐਕਸੀਡੈਂਟ ਹੋਇਆ, ਉਸ ਤੋਂ ਬਾਅਦ ਕਦੇ ਨਹੀਂ ਹੋਏ। ਇਹ ਵੀ ਮੇਰਾ ਘਰ ਹੋ ਗਿਆ 4-5 ਸਾਲ ਹੋ ਗਏ, ਆਹ 4-5 ਸਾਲ ਹੋ ਗਏ ਇਹਨੂੰ ਫੇਟ ਲੱਗੇ ਨੂੰ। ਜਿਹੜਾ ਕਾਰ ਵਾਲਾ ਫੇਟ ਮਾਰ ਕੇ ਗਿਆ ਸੀ ਉਹਨੇ ਫਿਰ ਕੋਈ ਤੁਹਾਡੀ ਮਦਦ ਨਹੀਂ ਕੀਤੀ? ਅਸੀਂ ਲਿੱਤੀ ਨਹੀਂ ਗੀ ਮਦਦ, ਸਾਨੂੰ ਮਿਲਿਆ ਨਾ, ਉਹ ਮਿਲਿਆ ਸਾਨੂੰ
ਮੈਂ ਲੈ ਕੇ ਗਿਆ ਸਾਡੀ। ਉਹਨਾਂ ਨੇ ਜਿਹੜੇ ਦੂਸਰੀ ਗੱਡੀ ਵਾਲੇ ਆ ਉਹਨਾਂ ਨੇ ਮਦਦ ਕੀਤੀ ਆ, ਉਹਨਾਂ ਨੇ ਪੈਸੇ ਦਿੱਤੇ ਸੀ, ਕਹਿੰਦੇ ਮਾਤਾ ਦਾ ਇਲਾਜ ਕਰਾਓ। ਪੰਜ ਸੱਤ ਸੌ ਹਜ਼ਾਰ ਦਾ ਕੋਈ ਇਲਾਜ ਹੋ ਜਾਂਦਾ, ਹਸਪਤਾਲ ਦੇ ਵਿੱਚ ਜਾਓ ਤਾਂ ਲੱਖਾਂ ਰੁਪਇਆ ਲੱਗਦਾ। ਔਰ ਇਹ ਹਸਪਤਾਲ ਦਾਖਲ ਕਰਾਈ, ਪਹਿਲਾਂ ਇਹ ਨਾਦੀ ਸੀਗੀ, ਇੱਕਦਮ ਹਾਰਟ ਅਟੈਕ ਹੋ ਗਿਆ ਇਹਨੂੰ, ਆਪਣੇ ਹਸਪਤਾਲ PGI ਆਪਣਾ ਉਹਦੇ ਪਾਤਾ, ਕੀ ਕਹਿੰਦੇ ਹੁੰਦੇ ਆ ICU 'ਚ, 3 ਦਿਨ ICU 'ਚ ਰੱਖਿਆ, 3.5 ਲੱਖ ਬਿੱਲ ਆਇਆ, 1.5 ਲੱਖ ਪੰਜਾਬ ਨੈਸ਼ਨਲ ਬੈਂਕ 'ਚੋਂ ਲਿਆ ਕਰਜ਼ਾ, ਮੇਰਾ ਇਲਾਜ ਕਰਾਇਆ ਸੀ। ਅੱਛਾ, ਇੱਥੇ ਇੱਕ ਹੋਰ ਮੇਰਾ ਸਵਾਲ ਹੈ ਕਿ ਤੁਹਾਡੇ ਬੱਚੇ ਹੈਗੇ ਨੇ? ਉਹ ਹੈਗੇ ਆ, ਉਹ ਜੀਰੇ ਆ, ਉਹ ਜੀਰੇ ਪਿੰਡ ਰਹਿੰਦੇ ਆ, ਇੱਥੇ ਤਾਂ ਮੇਰਾ ਦਿਓਰ ਦਰਾਣੀ ਰਹਿੰਦੇ ਆ, ਉਹਨਾਂ ਕੋਲ ਰਹਿੰਦੇ ਹਾਂ ਅਸੀਂ। ਤੁਸੀਂ ਫਿਰ ਆਪਣੇ ਬੱਚਿਆਂ ਕੋਲ ਕਿਉਂ ਨਹੀਂ ਜਾਂਦੇ ਜਾਂ ਫਿਰ ਉਹ ਤੁਹਾਨੂੰ ਲੈਣ ਨਹੀਂ ਆਉਂਦੇ? ਨਾ, ਉਹ ਮੇਰੇ ਲੜਕੇ ਦਾ ਚੂਲਾ ਖਰਾਬ ਆ, ਉਹ ਮੰਜੇ 'ਤੇ ਪਿਆ ਵਾ, ਉਹਦਾ ਗੁਜ਼ਾਰਾ ਹੋਣਾ ਮੁਸ਼ਕਲ ਆ, ਜੇ ਅਸੀਂ ਉਹਨੂੰ ਤੰਗ ਨਹੀਂ ਕਰ ਸਕਦੇ। ਸਾਡੇ 'ਤੇ ਬੋਝ ਆ, ਉਹ ਵੀ ਸਾਡੇ 'ਤੇ ਬੋਝ ਆ, ਉਹ ਵੀ ਸਾਡੇ 'ਤੇ ਬੋਝ ਆ, ਅਸੀਂ ਕਿਉਂ ਨਾ ਅਸੀਂ ਪਹਿਲੇ ਮਾਂ ਨੇ ਕੱਢਿਆ, ਬਾਹਰ ਹੀ ਬੈਠੇ ਆ, ਉਦੋਂ ਵਧੀਆ। ਅੱਛਾ ਮਾਤਾ ਜੀ, ਤੁਹਾਡਾ ਮੁੰਡਾ ਵਿਆਹਿਆ ਹੋਇਆ ਜਾਂ ਕੁਆਰਾ? ਵਿਆਹਿਆ ਹੋਇਆ, ਇੱਕ ਲੜਕੀ ਆ, ਇੱਕ ਲੜਕਾ ਵਾ, ਉਹ ਵੀ ਉੱਥੇ ਹੀ ਰਹਿੰਦੇ ਆ। ਤੁਹਾਡੀ ਨੂੰਹ ਕੀ ਕਰਦੀ? ਪੜ੍ਹਾਉਂਦੀ ਆ। ਅੱਛਾ, ਉਹ ਤੁਹਾਨੂੰ ਇੱਕ ਵਾਰ ਮਿਲਣ ਨਹੀਂ ਆ ਜਾਂ ਫਿਰ ਤੁਹਾਨੂੰ ਲੈਣ ਨਹੀਂ ਆ? ਨਹੀਂ, ਆਏ ਨਹੀਂ ਗੇ, ਉਹ ਫੋਨ ਆ ਜਾਂਦਾ ਵਾ, ਲੈਣ ਨਹੀਂ ਆਉਂਦੇ। ਉਹਨਾਂ ਨੂੰ ਇੰਨਾ ਤਾਂ ਪਤਾ ਹੀ ਆ ਵੀ ਤੁਸੀਂ ਪੁਲ ਦੇ ਥੱਲੇ ਰਹਿ ਰਹੇ ਹੋ, ਹੈ ਨਾ, ਬਿਨਾਂ ਛੱਤ ਤੋਂ ਰਹਿ ਰਹੇ ਹੋ, ਬਿਨਾਂ ਬਿਜਲੀ ਤੋਂ, ਬਿਨਾਂ ਪਾਣੀ ਤੋਂ, ਰੋਟੀ ਪਾਣੀ ਤੋਂ ਬਿਨਾਂ, ਤਾਂ ਉਹ ਇੱਕ ਵਾਰ ਤੁਹਾਨੂੰ ਇਹ ਨਹੀਂ ਕਹਿੰਦੇ ਕਿ ਅਸੀਂ ਤੁਹਾਨੂੰ ਲੈ ਜਾਂਦੇ ਹਾਂ, ਤੁਸੀਂ ਬਜ਼ੁਰਗ ਹੋ, ਤੁਸੀਂ ਸਾਡੇ ਕੋਲ ਰਹੋ? ਤਾਂ ਪੋਤਾ ਪੋਤੀ ਤਾਂ ਕਹਿੰਦੇ ਆ ਲੈ ਜਾਂਦੇ ਹਾਂ, ਹੈ ਅਤੇ ਅਸੀਂ ਨਹੀਂ ਜਾਂਦੇ। ਮੈਂ ਪੋਤਾ ਪੋਤੀ ਕਹਿੰਦੇ ਆ, ਆ ਜਾਓ, ਮੈਨੂੰ ਮਨਜ਼ੂਰ ਨਹੀਂ ਆ, ਜਦੋਂ ਮੇਰੀ ਮਾਂ ਨੇ ਕੱਢਿਆ ਮੈਂ ਕਿੱਦਾਂ ਚੱਜ ਮੈਂ ਉੱਥੇ ਉਸ ਮਕਾਨ ਦੇ ਵਿੱਚ ਕਦੇ ਮੈਂ ਮਰੂੰ ਵੀ ਬਾਹਰ, ਹੁਣ ਸਿੱਧੀ ਗੱਲ ਜਿਹੜੀ ਆ, ਮੈਂ ਉਸ ਮਕਾਨ ਦੇ ਵਿੱਚ ਮਤਲਬ ਇਹ ਚਾਹੁੰਦਾ ਨਹੀਂ ਕਿ ਮੈਂ ਆਪਣਾ ਜਿਉਂਦੇ ਜੀ ਉਸ ਮਕਾਨ 'ਤੇ ਰਹਿ ਜਾਵਾਂ। ਅੰਕਲ ਜੀ, ਇਹ ਵੀ ਹੈ ਜੇ ਤੁਸੀਂ ਚਲੇ ਵੀ ਜਾਓਗੇ, ਅਗਰ ਤੁਹਾਨੂੰ ਬੁਲਾਉਂਦੇ ਨੇ ਉਹ, ਹੈ ਨਾ, ਤਾਂ ਜਿਹੜੀ ਆਹ ਉਮਰ ਦਾ ਜਿਹੜਾ ਸਮਾਂ ਹੁੰਦਾ ਉਹ ਵਧੀਆ ਨਿਕਲ ਜੂਗਾ? ਨਹੀਂ, ਇਹ ਨਹੀਂ ਜਾਣਗੇ ਤਾਂ ਫਿਰ ਮੈਂ ਕਿ ਇਕੱਲੀ ਜਾਣੀ ਕੀ ਕਰੂੰ ਜਾ ਕੇ, ਠੀਕ ਨਹੀਂ, ਅਤੇ ਮੇਰੀ ਕਿਹੜਾ ਉਹ ਸੇਵਾ ਕਰ ਲੈਣਗੇ, ਫਿਰ ਵੀ ਕਰਨਾ ਪਊਗਾ ਮਾੜਾ ਮੋਟਾ ਕੰਮ। ਮੈਂ ਨਹੀਂ ਜਾਊਂਗਾ, ਮੈਂ ਕਦੇ ਇਹਨੂੰ ਦੇਖਣਾ, ਇਹਦੇ ਕੋਲ ਹੁੰਦਾ ਅਤੇ ਮੇਰੀ ਲੱਤ ਦੁਖਦੀ ਆ, ਮੇਤੋਂ ਕੰਮ ਨਹੀਂ ਹੁੰਦਾ, ਨਾ ਮੇਤੋਂ ਤੁਰਿਆ ਜਾਵੇ, ਨਾ ਮੇਤੋਂ ਪੌੜੀਆਂ ਚੜ ਹੋਵੇ, ਨਾ ਉੱਤਰ ਹੋਵੇ, ਸੁੱਕੀ ਖਾ ਗਪਾਲਾ, ਠੰਡਾ ਪਾਣੀ ਪੀ, ਮਜ਼ੇ ਨਾਲ ਵਕਤ ਪੂਰਾ ਕਰ ਲਾਂਗੇ। ਅੱਛਾ ਮਾਤਾ ਜੀ, ਇੱਥੇ ਇਹ ਵੀ ਇੱਕ ਸਵਾਲ ਖੜਾ ਹੁੰਦਾ ਕਿ ਪੋਤੇ ਪੋਤੀ ਤਾਂ ਕਹਿੰਦੇ ਆ ਤੁਸੀਂ ਆ ਜਾਓ, ਨੂੰਹ ਨਹੀਂ ਕਹਿੰਦੀ ਕਦੇ? ਨਾ, ਉਹਨੇ ਨਹੀਂ ਕਿਹਾ ਕਦੇ, ਮੁੰਡਾ ਵੀ ਕਹਿ ਦਿੰਦਾ ਵਾ, ਅਸੀਂ ਕਿਹਾ ਵੀ ਤੂੰ ਤਾਂ ਦੁਖੀ ਆ ਵਾ, ਅਤੇ ਅਸੀਂ ਕਾਹਨੂੰ ਤੁਹਾਨੂੰ ਦੁੱਖ ਦਈਏ, ਅਸੀਂ ਆਪਣਾ ਕਮਾਉਂਦੇ ਹਾਂ, ਮਾੜਾ ਮੋਟਾ ਖਾਈ ਜਾਂਦੇ ਹਾਂ। ਤੁਸੀਂ ਇੱਥੇ ਇਹ ਵੇਖ ਸਕਦੇ ਹੋ ਕਿ ਪੋਤੇ ਪੋਤੀਆਂ ਵੱਲੋਂ ਆਪਣੇ ਦਾਦਾ ਦਾਦੀ ਨੂੰ ਬੁਲਾਉਣ ਲਈ ਉਹਨਾਂ ਦੀਆਂ ਮਿੰਨਤਾਂ ਕੀਤੀਆਂ ਜਾ ਰਹੀਆਂ ਨੇ, ਪਰ ਨੂੰਹ ਨੇ ਇੱਕ ਵਾਰ ਵੀ ਨਹੀਂ ਕਿਹਾ ਕਿ ਤੁਸੀਂ ਸਾਡੇ ਘਰ ਆ ਜਾਵੋ। ਉੱਥੇ ਹੀ ਇਸ ਬਜ਼ੁਰਗ ਜੋੜੇ ਦਾ ਇਹ ਵੀ ਕਹਿਣਾ ਕਿ ਉਹ ਆਪਣੇ ਪੁੱਤ 'ਤੇ ਬੋਝ ਵੀ ਨਹੀਂ ਬਣਨਾ ਚਾਹੁੰਦੇ, ਕਿਉਂਕਿ ਉਹ ਖੁਦ ਬਿਮਾਰੀ ਹੈ ਜਿਹੜੀ, ਉਹਦੇ ਨਾਲ ਸਮਾਂ ਆਪਣਾ ਬਤੀਤ ਕਰ ਰਿਹਾ। ਜਿਵੇਂ ਕਿ ਬਜ਼ੁਰਗ ਜੋੜੇ ਨੇ ਦੱਸਿਆ ਕਿ ਉਹ ਕਾਫੀ ਲੰਬੇ ਸਮੇਂ ਤੋਂ ਇਸ ਪੁਲ ਦੇ ਥੱਲੇ ਰਹਿ ਰਹੇ ਨੇ, ਤੇ ਜੇਕਰ ਕੋਈ ਵੀ ਵੀਰ ਭੈਣ ਇਹਨਾਂ ਦੀ ਮਦਦ ਕਰਨਾ ਚਾਹੁੰਦਾ ਹੈ ਤਾਂ ਉਹ ਕਰ ਸਕਦੇ ਨੇ, ਤੇ ਮਦਦ ਕਿਸ ਤਰ੍ਹਾਂ ਕਰਨੀ ਆਪਾਂ ਬਜ਼ੁਰਗ ਜੋੜੇ ਤੋਂ ਪੁੱਛ ਲੈਂਦੇ ਕਿ ਅਗਰ ਉਹਨਾਂ ਕੋਲ ਕੋਈ ਕੰਟੈਕਟ ਨੰਬਰ ਜਾਂ ਫਿਰ ਕੋਈ ਖਾਤਾ ਨੰਬਰ ਜਾਂ ਕੁਛ ਵੀ ਹੈਗਾ ਤਾਂ ਤੁਸੀਂ ਉਸ ਤਰੀਕੇ ਦੇ ਰਾਹੀਂ ਇਹਨਾਂ ਦੀ ਮਦਦ ਕਰ ਸਕਦੇ ਹੋ। ਅੱਛਾ ਮਾਤਾ ਜੀ, ਤੁਹਾਡਾ ਕੋਈ ਖਾਤਾ ਨੰਬਰ ਹੈਗਾ? ਨਹੀਂ ਜੀ, ਸਾਡਾ ਕੋਈ ਖਾਤਾ ਨੰਬਰ ਨਹੀਂ, ਨਾ ਸਾਡੇ ਕੋਲ ਪੈਸੇ ਆ ਵੀ ਅਸੀਂ ਜਮ੍ਹਾਂ ਖਾਤਾ ਖੋਲੀਏ, ਸਾਡੇ ਕੋਲ ਤਾਂ ਫੋਨ ਨੰਬਰ ਆ, ਇੱਕ ਫੋਨ ਨੰਬਰ ਅਸੀਂ ਦੇ ਦਾਂਗੇ। ਅੱਛਾ, ਮੈਨੂੰ ਫਿਰ ਕੰਟੈਕਟ ਨੰਬਰ ਦੱਸ ਦਿਓ ਤੁਹਾਡਾ, ਕੀ ਹੈ ਫੋਨ ਨੰਬਰ, ਕਿੰਨਾ ਹੈਗਾ? 9851 2943 9815129543 ਇਹਨਾਂ ਦਾ ਨੰਬਰ ਹੈਗਾ 9851 2943। ਇੱਕ ਵਾਰ ਫਿਰ ਮੈਂ ਉਹਨਾਂ ਦੀ ਜ਼ੁਬਾਨੀ ਤੁਹਾਨੂੰ ਸੁਣਾ ਦਿੰਦੀ ਹਾਂ ਕਿ ਉਹਨਾਂ ਦਾ ਕੰਟੈਕਟ ਨੰਬਰ ਕਿੰਨਾ ਹੈ। ਇੱਕ ਵਾਰ ਫਿਰ ਅੰਕਲ ਜੀ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਕਿ ਤੁਹਾਡਾ ਕੰਟੈਕਟ ਨੰਬਰ ਕਿੰਨਾ ਹੈ, ਇੱਕ ਵਾਰ ਫਿਰ ਦੱਸ ਦਿਓ। 9851 2943
98-151-29-543 इस बुजुर्ग जोड़े का जिहड़ा हैगा कॉन्टैक्ट नंबर है। तो जिवें कि इस बुजुर्ग जोड़े ने दस्सिया कि इन्हां कोल कोई बैंक का खाता नहीं हैगा, तो असीं तुहानूं इन्हां दे आधार कार्ड दीआं डिटेल्स तुहाडे नाल सांझियां कर दिंदे आ। तो तुसीं वैस्टर्न यूनियन राही या फिर अगर लुधियाने दे विच तुहाडा कोई परिवार का मैंबर हैगा, तुहाडा कोई दोस्त मित्र है, तुसीं उहनां दे राही इन्हां दे नाल संपर्क कर सकदे हो, तो इन्हां दी जिहड़ी मदद हैगी आ उह कर सकदे हो। ਤੁਹਾਨੂੰ ਉਹ ਜਗ੍ਹਾ ਦਿਖਾ ਦਿੰਦੇ ਹਾਂ ਜਿੱਥੇ ਕਿ ਇਹ ਬਜ਼ੁਰਗ ਜੋੜਾ ਹੈ ਉਹ ਰਹਿੰਦਾ ਹੈ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਂਗੀ ਆਹ ਜਗ੍ਹਾ ਜਿੱਥੇ ਕਿ ਲੋਕ ਆਪਣੇ ਮੋਟਰਸਾਈਕਲ ਖੜ੍ਹੇ ਕਰਕੇ ਜਾਂਦੇ ਨੇ, ਅਤੇ ਜਿੰਨੇ ਕਿ ਵੀ ਖੜ੍ਹੇ ਕਰਕੇ ਜਾਂਦੇ ਨੇ ਉਸ ਹਿਸਾਬ ਨਾਲ ਇਹ ਜੋੜਾ ਜਿਹੜਾ ਹੈਗਾ ਉਹ ਪੈਸੇ ਕਮਾ ਲੈਂਦੇ ਨੇ। ਆਹ ਉਹ ਵਾਲੀ ਜਗ੍ਹਾ ਹੈ ਜਿੱਥੇ ਅੰਕਲ ਜੀ ਅਤੇ ਆਂਟੀ ਜੀ ਰਾਤ ਨੂੰ ਜਿਹੜਾ ਸੌਂਦੇ ਨੇ, ਅਤੇ ਇੱਕ ਉਹ ਵੀ ਬੈੱਡ ਪਿਆ ਹੈ। ਇਸ ਦੇ ਨਾਲ ਹੀ ਮੈਂ ਕੈਮਰਾਮੈਨ ਅਮਿਤ ਖੰਨਾ ਨੂੰ ਕਹੂੰਗੀ ਕਿ ਇਹ ਵਾਲੀਆਂ ਤਸਵੀਰਾਂ ਜ਼ਰੂਰ ਦਿਖਾਉਣ, ਕਿਉਂਕਿ ਇੱਥੇ ਜਿਹੜੇ ਅੰਕਲ ਜੀ ਨੇ ਉਹ ਖਾਣਾ ਪਕਾਉਂਦੇ ਨੇ, ਅਤੇ ਤੁਸੀਂ ਹਾਲਾਤ ਵੇਖ ਸਕਦੇ ਹੋ ਕਿ ਕਿੰਨੇ ਤਰਸਯੋਗ ਹਾਲਤ ਦੇ ਵਿੱਚ ਇਹ ਪਰਿਵਾਰ ਹੈ ਜਿਹੜਾ ਉਹ ਰਹਿ ਰਿਹਾ। ਸੋ ਇਹ ਸੀ ਉਹ ਬਜ਼ੁਰਗ ਜੋੜਾ ਜਿਹੜੇ ਕਿ ਲੁਧਿਆਣਾ ਦੇ ਗਿੱਲਾਂ ਵਾਲੀ ਨਹਿਰ ਦੇ ਲਾਗੇ ਇੱਕ ਪੁਲ ਹੈ ਉਸ ਦੇ ਥੱਲੇ ਰਹਿ ਰਹੇ ਨੇ। ਹਾਲਾਤ ਤੁਸੀਂ ਦੇਖ ਲਏ ਨੇ ਕਿ ਕਿੰਨੀ ਤਰਸਯੋਗ ਹਾਲਤ ਹੈ ਇਹਨਾਂ ਦੀ, ਅਤੇ ਜੇਕਰ ਕੋਈ ਵੀ ਇਹਨਾਂ ਦੀ ਮਦਦ ਕਰਨਾ ਚਾਹੁੰਦਾ ਤਾਂ ਉਹ ਮਦਦ ਕਰ ਸਕਦੇ ਨੇ। ਅਸੀਂ ਜਿਹੜਾ ਇਹਨਾਂ ਦਾ ਆਧਾਰ ਕਾਰਡ ਦਾ ਨੰਬਰ ਹੋਏਗਾ ਉਹ ਸਕਰੀਨ 'ਤੇ ਵੀ ਫਲੈਸ਼ ਕਰ ਦਾਂਗੇ, ਅਤੇ ਹੋ ਸਕਿਆ ਤਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਵੀ ਜ਼ਰੂਰ ਮੈਨਸ਼ਨ ਕਰ ਦਾਂਗੇ। ਇਸ ਦੇ ਨਾਲ ਹੀ ਇਸੇ ਤਰ੍ਹਾਂ ਦੀਆਂ ਹੋਰ ਅਪਡੇਟਸ ਦੇਖਣ ਦੇ ਲਈ ਤੁਸੀਂ ਵੇਖਦੇ ਰਹੋ ਰੰਗਲਾ ਟੀਵੀ। ਕੈਮਰਾਮੈਨ ਅਮਿਤ ਖੰਨਾ ਦੇ ਨਾਲ ਮੈਂ ਸਿਮਰਨ ਕੌਰ, ਲੁਧਿਆਣਾ।